हुण दल बदलू पंजाब दा बदलाव लैके आउणगे। जिहड़े अपनी पार्टी दे वफादार नहीं ओ जे लोग इकट्ठे होके सारे आम आदमी पार्टी दीआं सीटां ते लड़दे आ। हुण केजरीवाल नूं पता है झोना कदों लाईदा है, कणक कदों बीजीदी है, किते किते खेत च आया है। पंजाबियों की आन शान, सिख पंथ की आन शान अकाली दल है। अकाली दल थोड़ी फौज है। जे अपनी फौज ही कमजोर करती तो फिर थोड़े जिवें अंग्रेज आके कब्जा कर गए सी ना, इन्होंने कब्जा कर जाना। जे आप बदलाव ही चाहे हैं, कहते अपने लोग कहने भी नवा बंदा लिया है, फिर कोई अमरीका कनेडा का कोई गोरा लेके आइए चंगा वधिया जिहड़ा मुख्यमंत्री बनाइए। हुण केजरीवाल की चीज है, वो चन्नी की तो चटनी बना दो। इतने सारा सब तो वड्डा ठग उत्थे है, सब तो वड्डा ठग एडा वड्डा ठग मैं नहीं देखा। कहता मैं गरीब है, 10 करोड़ रुपये निकले दे इहदा मुंडा जिहड़ा ना 3.5 करोड़ की गड्डी चलाउंदा है। ड्रामे जिन्ने मर्जी कर लो, आम आदमी पार्टी मैं इन्ना ही पुछना चाहना है। 5 साल पहले केजरीवाल वोटा लेके गया इथों, तुसीं आम आदमी का उम्मीदवार जिताया कि 5 साल केजरीवाल पंजाब च आया, एक दिन नहीं आया 5 साल। 5 साल आया नहीं, करोना की बीमारी आई, थोड़ा दुख सुख कुछ नहीं आया, तो फिर वो हमदर्द बनूगा। 117 सीटा दित्तियां ने, 65 सीटा दल बदलूआं नूं दित्तियां। एक दिन पहले वो अकाली दल तो कढ़े सी पैसे दिते, आम दी टिकट ले ली। कोई कांग्रेस तो कढ़िया सी पैसे दिते, ते आम आदमी पार्टी की टिकट ले ली ना। हुण दल बदलू पंजाब दा बदलाव लैके आउणगे। जिहड़े अपनी पार्टी के वफादार नहीं ओ जे लोग इकट्ठे होके सारे आम आदमी पार्टी दीआं सीटां ते लड़ रहे हैं। जिहड़ी पार्टी पैसा लैके सीटां वंडे ओ लोकां दी भलाई नहीं कर सकदी। कहिंदा की सी कि मैं आम जनता नूं टिकटां दूंगा। देखो करोड़पतियां नूं दित्तियां पैसे लै लैके। हुण केजरीवाल बारे मैं तुहानूं दसना चाहुंदा है, शायद तुसीं भुल गए, 3 साल पहले सुप्रीम कोर्ट जिहड़े दरखास्त दित्ती है, हले भी चल रहा केस, की लिखिया कि पंजाब दी एसवाईएल नहर कढो, दिल्ली नूं पाणी चाहीदा पंजाब दा। हुण जे केजरीवाल की सरकार आ गई उन्हें पानी लै जाना, तो जिहड़ी कस्सियां कुस्सियां थोड़ी मोटी बचियां वो खाली हो जाएंगी, फिर झाड़ू दे फिरना पैना। जिहड़े केजरीवाल ने 80 साल फिर तो सुप्रीम कोर्ट च लिखिया है कि पंजाब के थर्मल प्लांट बंद करो, धुआं आउंदा है, पंजाब के किसान पराली साड़ते, उन्होंने परचा दो, जुर्माने करो, आ तक केजरीवाल की सोच है। हुण आ भला करूगा अपने आके, हुण इत्थे कंधां ते लिखिया केजरीवाल नूं एक मौका दिओ। हुण केजरीवाल नूं पता है झोना कदों लाईदा है, कणक कदों बीजीदी है, किते किते खेत च आया है। हुण पंजाब दी अगवाई करना चाहुंदा है कि केजरीवाल नूं मौका दिओ, बदलाव लैके आओ। की बदलाव? दल बदलूआं दा बदलाओ। खालसा जी मैं तुहानूं बेनती करना है, पंजाबियों की आन शान, सिख पंथ की आन शान अकाली दल है। अकाली दल थोड़ी फौज है। जिस मुल्क की फौज तकड़ी है ना, मुल्क से हमला नहीं कोई कर सकता। आई पार्टी है जिन्हें पंजाब नूं बनाया है, थोड़ी हर मुश्किल हल की है,
ਤੁਸੀਂ ਜੇ ਪੁਰਾਣਾ ਇਤਿਹਾਸ ਤੋਂ ਦੇਖ ਲਓ ਤੁਸੀਂ ਸਾਰੇ ਟਿਊਬਲਾਂ ਦੇ ਬਿੱਲ ਭਰਦੇ ਹੁੰਦੇ ਸੀ ਮਾਫ ਅਕਾਲੀ ਦਲ ਨੇ ਕੀਤੇ ਹੈ ਤੁਸੀਂ ਮਾਮਲਾ ਦਿੰਦੇ ਹੁੰਦੇ ਸੀ ਮਾਫ ਅਕਾਲੀ ਦਲ ਨੇ ਕੀਤਾ ਟਰੈਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਅਕਾਲੀ ਦਲ ਨੇ ਕੀਤਾ 16 ਲੱਖ ਟਿਊਬਵੈਲ ਕਲੈਕਸ਼ਨ ਪੰਜਾਬ ਚ ਹੈ 13.5 ਲੱਖ ਅਕਾਲੀ ਸਰਕਾਰਾਂ ਦੇ ਦੌਰਾਨ ਮਿਲਿਆ ਹੈ ਆ ਜਿੰਨੀਆਂ ਕੱਸੀਆਂ ਨਹਿਰਾਂ ਸਾਰੀਆਂ ਅਕਾਲੀ ਸਰਕਾਰ ਨੇ ਬਣਾਈਆਂ 90% ਅਕਾਲੀ ਸਰਕਾਰ ਨੇ ਬਣਾਈਆਂ ਆ ਐਮ ਐਸ ਪੀ ਜਿਹਦੀ ਆਪਾਂ ਸੰਘਰਸ਼ ਕੀਤਾ ਹੈ ਐਮ ਐਸ ਪੀ ਦੇਸ਼ ਚ ਨਹੀਂ ਹੁੰਦੀ ਸੀ ਐਮ ਐਸ ਪੀ 1966 ਵਿੱਚ ਅਕਾਲੀ ਦਲ ਨੇ ਮੋਰਚਾ ਲਾ ਕੇ ਐਮ ਐਸ ਪੀ ਲਾਗੂ ਕਰਾਈ ਦੇਸ਼ ਵਿੱਚ ਜਿਹੜੀ ਅੱਜ ਆਪਾਂ ਨਰਮਾ ਆਪਾਂ ਕਣਕ ਦੇ ਝੋਨਾ ਆਰਾਮ ਨਾਲ ਵੇਚਦੇ ਹਾਂ ਪਹਿਲੇ ਨਹੀਂ ਹੁੰਦਾ ਸੀ ਕਿਤੇ ਯੂਪੀ ਚ ਹੈ ਕਿਤੇ ਦੂਜੇ ਸੂਬੇ ਚ ਹੈ ਇਕੱਲੇ ਆਪਾਂ ਰੌਲਾ ਪਾ ਕੇ ਕੀਤਾ ਸੀ ਅਕਾਲੀ ਦਲ ਤੁਸੀਂ ਆਪਣੇ ਪਿੰਡਾਂ ਆਪਣੇ ਘਰੇ ਚਲੇ ਜਾਓ ਪੁਰਾਣੀਆਂ ਆਪਣੇ ਬਜ਼ੁਰਗਾਂ ਦੀਆਂ ਫੋਟੋ ਕੱਢ ਲਓ ਕੋਈ ਨਾ ਕੋਈ ਅਕਾਲੀ ਮੋਰਚੇ ਤੁਹਾਡੀ ਬਜ਼ੁਰਗਾਂ ਦੀ ਫੋਟੋ ਹੋਣੀ ਹੈ ਕੀ ਪੰਜਾਬ ਨੂੰ ਆਪ ਵਾਲੇ ਬਚਾਉਣਗੇ ਜੇ ਕਿਸੇ ਵੀ ਆਪਣੇ ਸਿੱਖ ਭੈਣ ਭਰਾ ਨੂੰ ਕਿਤੇ ਕੋਈ ਸਮੱਸਿਆ ਆਉਂਦੀ ਹੈ ਹਿੰਦੁਸਤਾਨ ਵਿੱਚ ਉਹ ਕੇਜਰੀਵਾਲ ਨੂੰ ਟੈਲੀਫੋਨ ਨਹੀਂ ਕਰਦੇ ਉਹ ਸੋਨੀਆ ਗਾਂਧੀ ਨੂੰ ਟੈਲੀਫੋਨ ਨਹੀਂ ਕਰਦੇ ਉਹ ਅਮਿਤ ਸ਼ਾਹ ਨੂੰ ਟੈਲੀਫੋਨ ਨਹੀਂ ਕਰਦੇ ਉਹ ਕਰਦੇ ਆ ਸੁਖਬੀਰ ਸਿੰਘ ਬਾਦਲ ਪ੍ਰਧਾਨ ਅਕਾਲੀ ਦਲ ਨੂੰ ਉਹਨੂੰ ਪਤਾ ਹੈ ਕਿ ਪ੍ਰਧਾਨ ਅਕਾਲੀ ਦਲ ਨੇ ਸਾਡੀ ਆਵਾਜ਼ ਉਡਾਉਣੀ ਹੈ ਸਿੱਕਿਮ ਵਿੱਚ ਗੁਰੂ ਘਰ ਦੀ ਸਮੱਸਿਆ ਆ ਗਈ ਮੈਨੂੰ ਟੈਲੀਫੋਨ ਕੀਤਾ ਸੀ ਬੰਦੇ ਭੇਜੇ ਹੱਲ ਕੀਤੀ ਸਮੱਸਿਆ ਮਣੀਪੁਰ ਨਾਗਾਲੈਂਡ ਚ ਕੋਈ 70 ਸਾਲ ਪਹਿਲੇ ਆਪਣੇ ਭੈਣ ਭਰਾ ਇੱਥੋਂ ਪੰਜਾਬ ਤੋਂ ਉੱਧਰ ਜਾ ਕੇ ਰਹਿਣ ਲੱਗ ਗਏ ਆ 1.5-2 ਸਾਲ ਦੀ ਗੱਲ ਹੈ ਉਹਨਾਂ ਨੂੰ ਉੱਥੇ ਕੱਢਣ ਲੱਗੇ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਤੇ ਅਸੀਂ ਬੰਦੇ ਭੇਜ ਕੇ ਉਹਨਾਂ ਨੂੰ ਉੱਥੇ ਰੋਕਿਆ ਜੇ ਆਪਣੀ ਫੌਜ ਹੀ ਕਮਜ਼ੋਰ ਕਰਦੀ ਤੇ ਫਿਰ ਤੁਹਾਡੇ ਜਿਵੇਂ ਅੰਗਰੇਜ਼ ਆ ਕੇ ਕਬਜ਼ਾ ਕਰ ਗਏ ਸੀ ਨਾ ਇਹਨਾਂ ਨੇ ਕਬਜ਼ਾ ਕਰ ਜਾਣਾ ਜੇ ਆਪਾਂ ਬਦਲਾਅ ਹੀ ਚਾਹੁੰਦੇ ਹਾਂ ਕਹਿੰਦੇ ਆ ਆਪਣੇ ਲੋਕ ਕਹਿੰਦੇ ਕਿ ਨਵਾਂ ਬੰਦਾ ਲਿਆਉਣਾ ਫਿਰ ਕੋਈ ਅਮਰੀਕਾ ਕੈਨੇਡਾ ਦਾ ਕੋਈ ਗੋਰਾ ਲੈ ਕੇ ਆਈਏ ਚੰਗਾ ਵਧੀਆ ਜਿਹੜਾ ਮੁੱਖ ਮੰਤਰੀ ਬਣਾਈਏ ਹੁਣ ਕੇਜਰੀਵਾਲ ਕੀ ਚੀਜ਼ ਹੈ ਡੱਕਾ ਤੋੜਦਾ ਨੀ ਝੂਠ ਇੰਨਾ ਮਾਰਦਾ ਇੱਥੇ ਕਹਿੰਦਾ ਮੈਂ ਹਰ ਔਰਤ ਨੂੰ 1000 ਰੁਪਏ ਦੇ ਦੂੰ ਕੇਜਰੀਵਾਲ ਜਿੱਥੋਂ ਦਾ ਮੁੱਖ ਮੰਤਰੀ ਦਿੱਲੀ ਹੈ ਅੱਜ ਵੀ ਮੁੱਖ ਮੰਤਰੀ ਹੈ ਉੱਥੇ ਤਾਂ 1 ਰੁਪਿਆ ਦਿੱਤਾ ਨਹੀਂ ਕਿਸੇ ਔਰਤ ਨੂੰ ਤੇ ਇੱਥੇ ਕਿਵੇਂ ਦੇ ਦੂੰ ਉੱਥੇ ਤਾਂ 300 ਯੂਨਿਟ ਦਿੱਤੇ ਨਹੀਂ ਮਾਫ ਕੀਤੇ ਨਹੀਂ ਇੱਥੇ ਕਹਿੰਦਾ ਮੈਂ ਮਾਫ ਕਰੂੰ ਉੱਥੇ ਮੁਲਾਜ਼ਮ ਧਰਨਿਆਂ ਤੇ ਬੈਠੇ ਇੱਥੇ ਕਹਿੰਦੇ ਮੈਂ ਪੱਕੇ ਕਰੂੰ ਐਵੇਂ ਝੂਠ ਤੇ ਝੂਠ ਉਹ ਕਹਿੰਦਾ ਦਾਅ ਲਾ ਲਓ ਕਿਵੇਂ ਗਰੰਟੀਆਂ ਦੇਣ ਦਾ ਫਿਰਦਾ ਕੇਜਰੀਵਾਲ ਸਾਹਿਬ ਇੰਨੀ ਗਰੰਟੀ ਤਾਂ ਦੇ ਦਿਓ ਕਿ ਤੁਹਾਡੇ MLA ਤੇ MP ਭੱਜਣਗੇ ਨਹੀਂ 4 MP ਬਣਾਏ 3 ਭੱਜ ਗਏ 20 MLA ਬਣਾਏ 12 ਭੱਜ ਗਏ ਉਹ 8 ਭੱਜਣ ਲੱਗੇ ਸੀ ਉਹਨੂੰ ਕੋਈ ਲੈਂਦਾ ਨਹੀਂ ਸੀ ਹੁਣ ਆ ਪੰਜਾਬ ਦੀ ਅਗਵਾਈ ਕਰਨਗੇ ਕੇਜਰੀਵਾਲ ਦਾ ਕੁਛ ਪਤਾ ਨਹੀਂ ਪੰਜਾਬ ਬਾਰੇ ਤੁਸੀਂ ਜਿੰਨੇ ਥਰਮਲ ਪਲਾਂਟ ਪੰਜਾਬ 'ਚ ਨਾ ਬਿਜਲੀ ਪੈਦਾ ਕਰਦੇ ਸਾਰੇ ਬਾਦਲ ਸਾਹਿਬ ਨੇ ਬਣਾਏ ਆ ਆ ਜਿੰਨੀਆਂ 4 ਤੇ 6 ਲੇਨ ਦੀਆਂ ਸੜਕਾਂ ਬਾਦਲ ਸਾਹਿਬ ਨੇ ਬਣਾਈਆਂ ਜਿੰਨੇ ਏਅਰਪੋਰਟ ਬਾਦਲ ਸਾਹਿਬ ਨੇ ਬਣਾਇਆ ਗਰੀਬ ਨੂੰ ਆਟਾ ਦਾਲ ਕਿਤੇ ਨਹੀਂ ਮਿਲਦਾ ਹੁੰਦਾ ਸੀ ਦੇਣਾ ਸ਼ੁਰੂ ਕੀਤਾ ਬਾਦਲ ਸਾਹਿਬ ਨੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਪੈਨਸ਼ਨ ਸਕੀਮ ਬਾਦਲ ਸਾਹਿਬ ਦੀ SC ਬੱਚਿਆਂ ਨੂੰ ਮੁਫ਼ਤ ਪੜ੍ਹਾਉਣ ਦੀ ਸਕੀਮ ਬਾਦਲ ਸਾਹਿਬ ਦੀ ਸੇਵਾ ਕੇਂਦਰ ਅਸੀਂ ਖੋਲ੍ਹੇ ਲੜਕੀਆਂ ਨੂੰ 10ਵੀਂ ਸਾਈਕਲ ਦੇਣਾ ਸ਼ੁਰੂ ਕੀਤਾ ਸੀ ਕਾਂਗਰਸ ਨੇ ਦਾ ਕੇ ਬੰਦ ਕਰਤਾ ਹੁਣ ਸੇਵਾ ਕੇਂਦਰ ਮੈਂ ਖੋਲ੍ਹੇ ਸੀ ਤੁਹਾਡੀ ਤਕਲੀਫਾਂ ਹੱਲ ਕਰਨ ਵਾਸਤੇ ਕਾਂਗਰਸ ਨੇ ਬੰਦ ਕਰ ਦਿੱਤਾ ਅਸੀਂ ਨੌਜਵਾਨਾਂ ਨੂੰ ਖੇਡਾਂ ਤੇ ਜਿਮ ਦਾ ਸਮਾਨ ਦਿੰਦੇ ਸੀ ਹਰ ਸਾਲ ਇਹਨੇ ਬੰਦ ਕਰ ਦਿੱਤਾ ਮੈਂ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕਰਾਈ ਕਿ ਤੁਸੀਂ ਹਜ਼ੂਰ ਸਾਹਿਬ ਜਾਣਾ ਮੱਥਾ ਟੇਕਣ ਵਾਸਤੇ ਸਰਕਾਰੀ ਖਰਚ ਟ੍ਰੇਨਾਂ ਸ਼ੁਰੂ ਕੀਤੀਆਂ ਇਹਨੇ ਬੰਦ ਕਾਂਗਰਸ ਨੇ ਬੰਦ ਕਰ ਦਿੱਤਾ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਪਿੰਡਾਂ ਤੋਂ ਕਬੱਡੀ ਨੂੰ ਚੱਕ ਕੇ ਮੈਂ ਦੁਨੀਆਂ 'ਚ ਲੈ ਗਿਆ ਉਹ 5 ਸਾਲ ਦੀ ਬੰਦ ਪਈ ਹੈ ਫਿਰ ਆਹ ਪੰਜਾਬ ਦੀ ਅਗਵਾਈ ਕਰਨਗੇ ਇਹਨਾਂ ਨੂੰ ਕੋਈ ਦਰਦ ਨਹੀਂ ਦੇਖੋ ਅਕਾਲੀ ਦਲ ਨੇ ਜਿਉਣਾ ਮਰਨਾ ਇੱਥੇ ਆ ਭਾਵੇਂ ਵੋਟਾਂ ਪੈਣ ਨਾ ਪੈਣ ਅਸੀਂ ਰਹਿਣਾ ਹੀ ਤੁਹਾਡੇ ਵਿੱਚ ਹੈ ਕਿਉਂਕਿ ਅਸੀਂ ਤਾਂ ਕਿਤੇ ਜਾ ਸਕਦੇ ਨਹੀਂ ਹੁਣ ਕੇਜਰੀਵਾਲ ਨੂੰ ਵੋਟਾਂ ਨਹੀਂ ਪਈਆਂ ਮੈਂ ਗਰੰਟੀ ਨਾ ਦੇਣਾ ਇਹਨੇ ਦੁਕਾਨ ਬੰਦ ਕਰਕੇ ਰਾਜਸਥਾਨ ਚਲੇ ਜਾਣਾ ਉੱਥੇ ਖੋਲੂਗਾ ਦੁਕਾਨ ਜੇ ਉੱਥੇ ਨਾ ਪਈਆਂ ਫਿਰ ਹੋਰ ਕਿਤੇ ਚਲੇ ਜਾਓ ਅਸੀਂ ਤਾਂ ਦੇਖ ਲਓ 5 ਸਾਲ ਇਸ ਹਲਕੇ 'ਚ 5 ਸਾਲ ਇਸ ਹਲਕੇ ਦਾ MLA ਹੋਰ ਸੀ ਤਾਂ ਕੰਮ ਕੀ ਨਹੀਂ ਕੀਤਾ ਦੁੱਖ ਸੁੱਖ ਕੌਣ ਆਇਆ ਆਹ ਗੱਲ ਹੈ
ਅਸੀਂ ਕਿਤੇ ਨਹੀਂ ਜਾਣਾ ਤੇ ਫਿਰ ਪਰ ਮੈਂ ਗੱਲ ਦੱਸਦਾ ਆ ਬਿਮਾਰੀ ਜੀ ਤੁਹਾਡੇ ਤੇ ਇੱਧਰ ਇਲਾਕੇ ਜੀ ਆ ਹੋਰ ਕਿਤੇ ਹੈ ਨਹੀਂ ਪੰਜਾਬ ਚ ਉਹ ਐਕ ਦੀ ਚੱਜ ਨਾਲ ਕੋਈ ਸਪਰੇ ਸਪਰੂ ਕਰ ਦਿਓ ਝਾੜੂ ਨੂੰ ਖਤਮ ਕਰੋ ਐਨੇ ਬਰਬਾਦ ਕਰ ਦੇਣਾ ਪੰਜਾਬ ਤਾਂ ਕਾਂਗਰਸ ਤੋਂ ਵੀ ਬੜਾ ਹੈ ਬਾਕੀ ਜਿਹੜੀਆਂ ਅਸੀਂ ਚੀਜ਼ਾਂ ਅਸੀਂ ਜਿਹੜੇ ਤੁਹਾਨੂੰ ਪਤਾ ਕਿ ਜੋ ਜ਼ਬਾਨ ਕਰਦੇ ਅਸੀਂ ਪੂਰੀ ਕਰਦੇ ਹਾਂ ਸੋ ਐਕਤੀ ਜਿਹੜਾ ਕੀ ਕਰਾਂਗੇ ਮੈਂ ਉਹ ਦੱਸਣਾ ਚਾਹੁੰਦਾ ਇੱਕ ਤਾਂ ਬਜ਼ੁਰਗਾਂ ਨੂੰ ਦੱਸਣਾ ਚਾਹੁੰਦਾ ਬਜ਼ੁਰਗਾਂ ਨੂੰ ਪੈਨਸ਼ਨ 1500 ਰੁਪਏ ਮਿਲਦੀ ਹੈ ਇਹਨੂੰ 3100 ਰੁਪਇਆ ਕੀਤਾ ਜਾਊਗਾ ਜਿਹੜਾ ਸ਼ਗਨ ਹੈ 51000 ਤੋਂ ਵਧਾ ਕੇ 75000 ਕੀਤਾ ਜਾਊਗਾ ਜਿਹੜੇ ਨੀਲੇ ਕਾਰਡ ਕੱਟੇ ਹੈ ਪਹਿਲੇ ਹੀ 15 ਦਿਨਾਂ ਦੇ ਅੰਦਰ ਸਰਕਾਰ ਬਣ ਤੇ ਫਿਰ ਤੋਂ ਨੀਲੇ ਕਾਰਡ ਬਣਾਏ ਜਾਣਗੇ ਤੇ ਜਿਹੜੇ ਨੀਲੇ ਕਾਰਡ ਪਰਿਵਾਰ ਹੈ ਐਕਤੀ ਉਹਨਾਂ ਦੀ ਮੁੱਖ ਔਰਤ ਨੂੰ 2000 ਰੁਪਇਆ ਮਹੀਨਾ ਖਾਤੇ 'ਚ ਹਰ ਮਹੀਨੇ ਆਇਆ ਕਰੂਗਾ ਘੱਟ ਤੋਂ ਘੱਟ ਆਪਣੇ ਪਰਿਵਾਰ ਨੂੰ ਮੁਸ਼ਕਿਲ 'ਚ ਲੋੜ ਪੈਂਦੀ ਹੈ ਔਰਤ ਨੂੰ ਉਹ ਕੱਢ ਸਕੇ ਪਿਛਲੀ ਵਾਰ ਅਸੀਂ ਬਿਜਲੀ ਪੂਰੀ ਕੀਤੀ ਐਕਤੀ ਸਸਤੀ ਕਰਾਂਗੇ ਸਾਰਿਆਂ ਵਾਸਤੇ ਭਾਵੇਂ ਐਸਸੀ ਪਰਿਵਾਰ ਹੈ ਭਾਵੇਂ ਪੀਸੀ ਹੈ ਭਾਵੇਂ ਜਨਰਲ ਹੈ ਪਹਿਲੇ 400 ਯੂਨਿਟ ਫਰੀ ਹੋਣਗੇ ਹਰ ਮਹੀਨੇ ਦੇ 2 ਮਹੀਨਿਆਂ ਬਾਅਦ ਬਿੱਲ ਆਉਂਦਾ ਹੈ ਤਾਂ ਮਤਲਬ 800 ਯੂਨਿਟ ਫਰੀ ਹੋ ਜਾਣਗੇ ਬਿੱਲ ਦੇ ਵਿੱਚ ਜਿਹੜੀਆਂ ਪੰਚਾਇਤਾਂ ਵਿੱਚ ਕੋਲੇ ਜ਼ਮੀਨ ਹੈ ਪਹਿਲੇ ਹੀ 3 ਮਹੀਨੇ ਦੇ ਅੰਦਰ ਅੰਦਰ ਅਸੀਂ 5-5 ਮਰਲੇ ਜਿੰਨੇ ਗਰੀਬਾਂ ਕੋਲ ਕੋਈ ਜਗ੍ਹਾ ਨਹੀਂ 5-5 ਮਰਲੇ ਉਹਨਾਂ ਨਾਲ ਕੀਤੀ ਜਾਊਗੀ ਮੈਂ ਪਹਿਲੇ ਵੀ ਕਹਿ ਕੇ ਗਿਆ ਸੀ ਅਸੀਂ ਪੰਜਾਬ 'ਚ 5 ਲੱਖ ਮਕਾਨ ਬਣਾਉਣੇ ਆ ਅਗਲੇ 5 ਸਾਲਾਂ 'ਚ ਮਤਲਬ 5000 ਮਕਾਨ ਇੱਕ ਅਸੈਂਬਲੀ ਹਲਕੇ 'ਚ ਸੋ ਰਾਈ ਸਾਹਿਬ ਜਿਨ੍ਹਾਂ ਕੋਲ ਕੋਈ ਮਕਾਨ ਨਹੀਂ ਹੈ ਉਹਨਾਂ ਦੀ ਲਿਸਟ ਬਣਾ ਲਓ ਪਿੰਡਾਂ 'ਚ ਇੱਕ ਘੱਟ ਤੋਂ ਘੱਟ ਮੇਰੇ ਰਾਜ ਵਿੱਚ ਗਰੀਬ ਕੋਲ ਇੱਕ ਮਕਾਨ ਆਪਣਾ ਜ਼ਰੂਰ ਹੋਣਾ ਚਾਹੀਦਾ ਪਿਛਲੀ ਵਾਰ ਅਸੀਂ ਭਾਈ ਕਨਈਆ ਸਕੀਮ ਲਿਆਂਦੀ ਸੀ 2 ਲੱਖ ਰੁਪਏ ਤੱਕ ਤੁਸੀਂ ਇਲਾਜ ਆਪਣਾ ਕਰਾ ਸਕਦੇ ਸੀ ਬੜੀ ਕਾਮਯਾਬ ਸੀ ਪਰ ਕਾਂਗਰਸ ਨੇ ਬੰਦ ਕਰ ਦਿੱਤੀ ਹੁਣ ਅਸੀਂ ਭਾਈ ਕਨਈਆ ਸਕੀਮ ਫਿਰ ਤੋਂ ਲੈ ਕੇ ਆਵਾਂਗੇ ਪਰ ਹੁਣ 10 ਲੱਖ ਰੁਪਏ ਤੱਕ ਇਲਾਜ ਤੁਸੀਂ ਕਿਤੇ ਕਰ ਦਿੰਦੇ ਜਿਹੜੇ ਆਪਣੇ ਜਸਦਰਾਂ ਦੇ ਗੋਡੇ ਗੱਡੇ ਖਰਾਬ ਆ ਤਿਆਰ ਹੋ ਜਾਓ 2 ਮਹੀਨੇ ਨੇ ਬਦਲਾ ਲਿਓ ਐਕਤੀ ਮੈਂ ਸਰਕਾਰੀ ਸਕੂਲਾਂ ਦਾ ਢਾਂਚਾ ਠੀਕ ਕਰਨਾ ਹੈ ਕਿਵੇਂ ਕਰਨਾ ਦੱਸਣਾ ਆਹ ਜਿਹੜੇ 2-2, 4-4 ਕਮਰੇ ਵਾਲੇ ਸਕੂਲ ਤਾਂ ਫੇਲ ਹੈ 2 ਟੀਚਰ ਆਉਂਦੇ ਆ ਹੁਣ ਪੰਜਾਬੀ ਦੇ ਟੀਚਰ ਨੂੰ ਕਹਿੰਦੇ ਤੂੰ ਮੈਥ ਪੜ੍ਹਾ ਦੇ ਕਿਵੇਂ ਪੜ੍ਹਾਊਗਾ ਮੈਂ ਹਰ 25000 ਆਬਾਦੀ ਦੇ ਅੰਦਰ 5000 ਬੱਚੇ ਦਾ ਵੱਡਾ 10 ਏਕੜ 'ਚ ਵੱਡਾ ਸਕੂਲ ਜਿਵੇਂ 5 ਪਿੰਡ 7 ਪਿੰਡਾਂ ਦੇ ਅੰਦਰ 10 ਏਕੜ ਦਾ ਵੱਡਾ ਸਕੂਲ ਜਿੱਥੇ ਟੀਚਰਾਂ ਦੇ ਮਕਾਨ ਵੀ ਵਿੱਚ ਹੀ ਹੋਣਗੇ ਉੱਥੇ ਹੀ ਰਹਿਣਗੇ ਘੱਟ ਤੋਂ ਘੱਟ ਪੜ੍ਹਾਈ ਤਾਂ ਚੱਜਦੀ ਹੋਊਗੀ ਦੂਜੀ ਗੱਲ ਜਿਹੜੇ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚੇ ਹੁਣ ਕੀ ਹੁੰਦਾ ਕਿ 10ਵੀਂ ਦੇ ਬਾਅਦ ਬੱਚੇ ਪੜ੍ਹਨਾ ਛੱਡ ਦਿੰਦੇ ਆ ਕਿਉਂਕਿ ਨਾ ਨੰਬਰ ਹੁੰਦੇ ਆ ਨਾ ਪੈਸਾ ਹੁੰਦਾ ਤਾਂ ਬਾਹਰ ਭੱਜਦੇ ਆ ਮੈਂ ਐਕਟ ਪਾਸ ਕਰੂੰਗਾ ਪਹਿਲੀ ਕੈਬਨਿਟ 'ਚ ਕਿ ਜਿੰਨੇ ਕਾਲਜ ਪੰਜਾਬ ਦੇ ਆ ਜਿੰਨੇ ਵੀ ਕਾਲਜ ਪੰਜਾਬ ਦੇ ਆ 33% ਸੀਟਾਂ ਉਹਨਾਂ ਨੂੰ ਸਰਕਾਰੀ ਸਕੂਲ ਦੇ ਬੱਚੇ ਪੜ੍ਹੇ ਹੋਏ ਬੱਚਿਆਂ ਵਾਸਤੇ ਰੱਖਣੀਆਂ ਪੈਣੀਆਂ ਉਹਨਾਂ ਦਾ ਖਰਚਾ ਵੀ ਪੰਜਾਬ ਸਰਕਾਰ ਦੇਊਗੀ ਜਿਹੜੇ ਬੱਚੇ ਬਾਹਰ ਪੜ੍ਹਨਾ ਚਾਹੁੰਦੇ ਆ ਕੋਈ ਕੈਨੇਡਾ ਜਾ ਕੇ ਜਾਂ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦੇ ਸੈਰ ਵਾਸਤੇ ਨਹੀਂ ਪੜ੍ਹਨ ਵਾਸਤੇ ਉਸ ਉੱਥੋਂ ਦੇ ਕਾਲਜ ਦੀ ਉਹਨਾਂ ਨੂੰ ਦਾਖਲਾ ਹੋ ਗਿਆ ਚਿੱਠੀ ਜੇ ਸਾਨੂੰ ਦੇ ਦੇਣਗੇ ਅਸੀਂ ਕਾਲਜ ਨੂੰ ਸਿੱਧਾ 10 ਲੱਖ ਤੱਕ ਫੀਸ ਅਸੀਂ ਭਰਾਂਗੇ ਬਹੁਤ ਬੱਚੇ ਬੱਚੀਆਂ ਆਪਣਾ ਕੰਮ ਕਰਨਾ ਚਾਹੁੰਦੇ ਆ ਜਿਵੇਂ ਕਿਸੇ ਨੇ ਕੋਈ ਵਰਕਸ਼ਾਪ ਖੋਲਣੀ ਹੈ ਕਿਸੇ ਨੇ ਕੋਈ ਰੇਹੜੀ ਲਾਉਣੀ ਹੈ ਕਿਸੇ ਨੇ ਕੋਈ ਹੋਰ ਕੰਮ ਕਰਨਾ ਹੈ ਲੜਕੀਆਂ ਨੇ ਕੋਈ ਬਿਊਟੀ ਦਾ ਪਾਰਲਰ ਦਾ ਕੰਮ ਕਰਨਾ ਹੈ ਪੰਜਾਬ ਕੋਆਪਰੇਟਿਵ ਬੈਂਕ ਤੋਂ 5 ਲੱਖ ਰੁਪਏ ਦਾ ਲੋਨ ਅਸੀਂ ਉਹਨਾਂ ਬੱਚੀ ਬੱਚਿਆਂ ਨੂੰ ਦੇਵਾਂਗੇ ਜਿਹਦਾ ਕੋਈ ਵਿਆਜ ਨਹੀਂ ਹੋਊ 3 ਸਾਲ ਮੋੜਨਾ ਨਹੀਂ 3 ਸਾਲ ਬਾਅਦ 10 ਸਾਲਾਂ 'ਚ ਮੋੜਨਾ ਹੈ ਘੱਟ ਘੱਟ ਆਪਣੇ ਪੈਰਾਂ 'ਤੇ ਖੜੇ ਹੋ ਜਾਣ ਜਿਹੜਾ ਡੀਜ਼ਲ ਹੈ
10 रुपए लीटर सस्ता किया जाऊगा, ट्रैक्टर दे कार्ड बन जाऊगा, वो असी उहदे हिसाब नाल असी स्कीम लेके आए हैं। एक असी तुसी देखिया सुंडी कारण, बीमारियां कारण, गड़ियां कारण फसल खराब हो जाती है, मुआवजा होता नहीं, एदा पक्का इलाज असी करन लगे। जिवें ट्रैक्टर का बीमा होंदा, एक्सीडेंट हो जाए बीमा कंपनी तो पैसा आ जाता है, उवें असी एक्टी फसल का बीमा करांगे, किसानां दी फसल का बीमा हर फसल का किसान का, ते जे नुकसान होंदा बीमा कंपनी तो सीधा थोनू पैसा 50,000 रुपए किले का बीमा असी कीता जाऊगा। एक जिन्ना कोले कोई ट्यूबवैल कनेक्शन नहीं, राई साहब लिस्ट बना लो पहले ही महीने दे दूं जिन्ना कोले कोई ट्यूबवैल कनेक्शन नहीं। दूजी गल, एक्टी मैं पूरा जोर मिलाना है, नहरी पानी अपने कोले हैगा पर पहुंचता नहीं, क्योंकि नहरां पुरानियां होईयां पईयां, टुटियां पईयां, चौड़ियां घट है। मैं तकरीबन 3-4 हज़ार करोड़ रुपये ला के पहले साल 1.5 साल च नहरां दा सिस्टम ठीक करना है, ते थोड़े पिंडां विच थोनू पानी को टेलां ते पहुंचाउण वास्ते पाइप सिस्टम ना पूरा जोर लाना, कले पाइपां ना पानी पहुंचाउणा। तकरीबन 5,000 करोड़ रुपए अगले 4 साल ला के सारे पाइपां दी जाल बजा दूं, जिहड़ा पक्का इलाज हो जाऊ, जिवें सड़कां दा पक्का कीता बिजली दा, अब पाइपां दा पक्का करूंगा, ना पानी खराब होए ना टेलां दे घटे, ते मिंट च लग जांदा है पानी, नाले पानी बचदा भी है। बाकी जिहड़े ट्रक यूनियन तां बहाल हो ही जाणी है, जिहड़े अपने मुलाजम है उन्हां दी जिहड़े पे कमीशन आ पूरा फिर तो लागू किया जाऊगा, कच्चे मुलाजम पक्के किए जाएंगे। 2004 की जिहड़ी पेंशन स्कीम की मंग कर रहे वो लागू की जाऊगी। मैं तो इन्ना ही कहना चाहना है, भदौड़ा लियो देखो वधिया वकील दिता है, नाले कोई केस कूस हो जाए मुफ्त वकील भी मिल गया, थोनों पैसे तो नहीं लैंदा यार, ओ चन्नी दी तां चटनी बना दिओ, इत्थे सब तो वड्डा ठग उत्थे है, सब तो वड्डा ठग। अच्छा ड्रामे इन्ने करूगा जी, जे धारां कढाउणियां मैनूं बुला लिया करो, उहनूं कह सानूं वोटां लपाउणियां, तैनूं धारां कढाउण वास्ते बुलाउणा, एडा वड्डा ठग मैं नहीं देखा। कहिंदा मैं गरीब है, 10 करोड़ रुपये निकले दे, एदा मुंडा जिहड़ा ना 3.5 करोड़ की गड्डी चलाउंदा है, ड्रामे जिन्ने मर्जी कर लो। राही साहब मेरे नाल इन्हां दा बहुत संबंध है, राही साहब नूं मैं ही चुनिया सी, मैं क्या हल्के वास्ते याद है राही जिस दिन बुलाया सी। अच्छा मैं तैनूं इन्ना कहना यार भड़ौड़ा लिओ, तुसीं बना दिओ राही नूं MLA मंत्री, मैं बना नाले राई साहब अपने हल्के वास्ते जो जबान कर दोगे, मैनू लिस्ट लिया ते पहले 6 महीने च नक्की कर दांगे। इस इलाके विच बहुत काम होने वाले है, बहुत काम होने वाले है, इस इलाके च बहुत काम होने वाले है, इस करके वधिया वकील चुन लो, दूजे झाड़ू झूड़ू दूजे खिड़ा छड़ो, आ चन्नी छन्नी किसी ने नहीं इत्थे रहना, जे रहना तो इस मर्द ने इत्थे ही रहना, थोड़े विच ही रहना, थोड़ी सेवा करते रहना। वाहिगुरू जी का खालसा, वाहिगुरू जी फतेह। सो धन्यवाद जी, मान सम्मान हो रहा, बोले सो।